ਆਪਣੀਆਂ ਮਾਵਾਂ ਵਰਗਾ ਪਿਆਰ ਕੋਈ ਨਹੀਂ ਕਰਦਾ। ਬੱਚੇ ਆਉਂਦੇ ਨੇ ਸਕੂਲੋਂ, ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦੀ ਚੀਜ਼ ਬਣਾ ਕੇ ਦੇਈਦੀ ਹੈ ਕਿ ਸਾਡੇ ਬੱਚੇ ਖੁਸ਼ ਹੋਣਗੇ। ਸਾਡੀਆਂ ਮਾਵਾਂ ਵੀ ਇਸ ਤਰ੍ਹਾਂ ਹੀ ਕਰਦੀਆਂ ਸਨ, ਪਰ ਸਾਨੂੰ ਆਪਣੀ ਮਾਵਾਂ ਦੇ ਨਾਲ ਹੋਰ ਤਰ੍ਹਾਂ ਦਾ ਪਿਆਰ ਸੀ। ਅਸੀਂ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇਈਦਾ। ਅਸੀਂ ਉਹਨਾਂ ਨੂੰ ਕਹੀਦਾ ਸੀ ਬਹਿ ਜਾਓ, ਅਤੇ ਦੌੜ ਦੌੜ ਕੇ ਕੰਮ ਕਰੀਦੇ ਸਨ। ਅਤੇ ਸਕੂਲੋਂ ਮੈਨੂੰ ਯਾਦ ਹੈ, ਮੈਂ ਆਉਣਾ, ਗਰਮੀਆਂ ਆਉਣੀਆਂ ਤਪਦੀਆਂ, ਅਤੇ ਹਾਂਡੀ ਕਈ ਵਾਰੀ ਪੱਕੀ ਹੁੰਦੀ ਸੀ, ਅਤੇ ਯੂਨੀਫਾਰਮ ਬਦਲ ਕੇ ਫਟਾਫਟ ਕਿਚਨ 'ਚ ਚੱਲਿਆ ਜਾਣਾ, ਅਤੇ ਜਾ ਕੇ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦੇਣੀਆਂ। ਹੋਰ ਨਾਲ ਜਿੰਨੇ ਕੰਮ ਹੁੰਦੇ ਸਨ ਉਹ ਕਰਨੇ ਸ਼ੁਰੂ ਕਰ ਦੇਣੇ। ਪਰ ਇੱਥੇ ਤਾਂ ਬੱਚੇ ਵੱਡੇ ਹੀ ਨਹੀਂ ਹੁੰਦੇ ਹੈ। ਉਹ ਕਹਿੰਦੇ ਨੇ ਕਿ ਬਸ ਮਾਵਾਂ ਉਹਨਾਂ ਨੂੰ ਬੱਚਿਆਂ ਹਾਰੀ ਇਹ ਵੇਖੋ ਖਾਣਾ ਖਵਾਉਂਦੀਆਂ ਰਹਿਣ ਸਕੂਲੋਂ ਆ ਕੇ, ਅਤੇ ਬਸ ਹਲੇ ਅਸੀਂ ਬੱਚੇ ਹੀ ਹਾਂ। ਅਤੇ ਟਾਈਮ ਵਾਕਈ ਬਦਲ ਗਿਆ। ਉਹ ਪਿਆਰ ਹੋਰ ਸਨ, ਇਹ ਹੋਰ ਨੇ।